किसी भी नहीं 150 का दे दो मेरा पूरा लेके आ जाए।
ਆਪਣਾ ਤੇਲ ਲੈਣ ਵਾਲੀ ਗੱਲ ਸੁਬਹ ਸੁਬਹ ਦਾ ਟਾਈਮ ਅਸੀਂ ਤੁਹਾਡੇ ਕੋਲ ਲੈ ਕੇ ਜਾਣੇ ਬੜਾ ਅੱਲਾ ਦਾ ਸ਼ੁਕਰ ਹੈ ਸੱਚ ਦੀ ਇਮਾਨਦਾਰੀ ਜਿਹੜੀ ਹੈ ਬੜਾ ਅੱਲਾ ਦਾ ਕਰਮ ਹੈ ਅਸੀਂ ਤੁਹਾਨੂੰ ਕਹੋਗੇ ਤੁਸੀਂ ਹਾਂ ਤੁਹਾਨੂੰ ਪਹਿਲੇ ਕਹਿ ਕੇ ਜੋ ਦੁਕਾਨ ਦਾ ਰੇਟ ਹੋਏਗਾ ਤੁਹਾਨੂੰ ਕਿਸੇ ਨਹੀਂ ਲਾਣਾ ਮੇਰਾ ਭਾਈ ਅਸੀਂ 29 ਦਾ ਦੇਣਾ ਮੇਰੇ ਕੋਲ 40 ਦਾ ਦੇ ਦਿਓ ਤਾਂ ਕਹਿੰਦਾ ਪਿਆ ਵੀ ਕਿੱਥੇ ਅਸੀਂ ਤੇ ਅਸੀਂ ਆ ਉਹ ਮੇਰਾ ਭਰਾ ਨਹੀਂ ਦੇਣਾ ਕਿਸੇ ਵੀ ਨਹੀਂ ਤੁਹਾਨੂੰ 160 70 ਦੀ ਕਾਟੇ ਨਹੀਂ ਦੇਣਾ ਕਿਸੇ ਨੇ ਆ ਜਿਹੜਾ ਚੀਜ਼ ਹੈ ਨਾ ਇਹਨੇ ਦੀ ਤੇ ਖੁਰਾਕ ਜਿਹੜੀ ਹੈ ਨਾ 1 ਕਿਲੋ ਆਉਂਦੀ 100 ਰੁਪਏ ਦਾ ਜਮਦਾ ਆ ਰਿਹਾ ਜਿਹੜਾ ਤੁਹਾਨੂੰ 12 ਪੀਸ ਲੈਣੇ ਕੋਈ ਰਹਿਤ ਹੈਗੀ ਕਿ ਨਹੀਂ ਬਸ ਇਹ ਉਹ ਗੱਲ ਨਹੀਂ ਭਰਾ ਨਹੀਂ ਉਹ ਮੇਰਾ ਭਰਾ ਰਹਿਤ ਕੋਈ ਨਹੀਂ ਮੇਰਾ ਭਰਾ ਪਿਆ ਭਾਂਡਾ ਕੱਢ ਇੱਕ ਮੈਂ ਨਹੀਂ ਉੱਠਾ हाँ भाई नहीं बेटा नहीं हो मेरा सोना 200 दे दे बेटा तुझे का 10 वाला भी एक हमारा मेरा भाई कितना 60 रुपया जी